Mandeep Bains and welcome back to IELTS Crash Course. This is episode 4 and here we will cover how to logically group information into the paragraphs. ਗੱਲ ਕਰਦੇ ਹਾਂ ਮੇਨ ਟਿਪਸ ਦੀ। ਸਭ ਤੋਂ ਪਹਿਲਾ ਪੁਆਇੰਟ ਹੈ ਕਿ ਜਦੋਂ ਅਸੀਂ ਇੱਕ ਪੁਆਇੰਟ ਤੋਂ ਦੂਸਰੇ ਪੁਆਇੰਟ ਤੇ ਮੂਵ ਕਰਨਾ ਹੈ ਤਾਂ ਸਾਡੀ ਇਨਫੋਰਮੇਸ਼ਨ ਇੱਕ ਨੈਚੁਰਲ ਫਲੋ 'ਚ ਜਾਣੀ ਚਾਹੀਦੀ ਆ। ਇੱਕ ਐਕਸਟਰਾ ਲੈਵਲ ਤੇ ਅਟੈਂਸ਼ਨ ਨਹੀਂ ਗੇਨ ਕਰਨੀ ਚਾਹੀਦੀ ਕਿਸੇ ਵੀ ਵਰਡ ਨੂੰ ਕਿ ਆਪਾਂ ਐਕਸਟਰਾ ਲਿਖਿਆ ਹੋਇਆ ਹੈ ਜਾਂ ਐਗਜ਼ਾਮੀਨਰ ਨੂੰ ਲੱਗੇ ਕਿ ਇਹ ਫਾਲਤੂ 'ਚ ਲਿਖਤਾ। So second is use unusual words like 8 to 9 words ਇਹੋ ਜਿਹੇ ਹੋਣੇ ਚਾਹੀਦੇ ਹਨ ਜਿਹੜੇ ਯੂਜੂਅਲੀ ਅਸੀਂ ਯੂਜ਼ ਨਹੀਂ ਕਰਦੇ ਹੈਗੇ। ਥਰਡ ਇਜ਼ phrases यूज़ ਕਰਨੀਆਂ ਚਾਹੀਦੀਆਂ ਜਿੰਨੇ ਵੀ ਹੋ ਸਕਣ ਤਾਂ ਕਿ ਆਪਣਾ ਨੈਚੁਰਲ ਗ੍ਰਿਪ ਲੱਗੇ ਲੈਂਗੁਏਜ ਤੇ। ਫੋਰਥ ਇਜ਼ try not to repeat a single word ਟਰਾਈ ਕਰੋ ਕਿ ਕੋਈ ਵੀ ਵਰਡ ਰਿਪੀਟ ਨਾ ਹੋਵੇ ਅਨਲੈਸ ਤੁਹਾਡੇ ਕੋਲ ਕੋਈ ਹੋਰ ਵੇ ਹੈ ਹੀ ਨਹੀਂ ਤਾਂ ਕਿਸੇ ਨੂੰ ਨਾउन ਐਂਡ ਐਡਜੈਕਟਿਵ ਦੋਵਾਂ ਨੂੰ ਅਲੱਗ-ਅਲੱਗ ਵੇ 'ਚ ਲਿਖਿਆ ਜਾ ਸਕਦਾ ਹੈ ਜੋ ਕਿ ਮੈਂ ਅੱਗੇ ਦੱਸੂਗੀ ਕਿੱਦਾਂ ਲਿਖ ਸਕਦੇ ਹਾਂ ਨੈਕਸਟ ਵੀਡੀਓ 'ਚ। ਬਟ ਫॉर ਨਾਓ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਕੋਈ ਵੀ ਵਰਡ ਸੇਮ ਨਾ ਹੋਵੇ ਤੁਹਾਡੇ ਐਸੇ 'ਚ, ਜੇ ਹੈ ਤਾਂ ਉਹ ਲੀਸਟ ਲੋਡ ਹੋਵੇ ਉਹਨੂੰ ਸੇਮ ਰੱਖਣ ਦੀ। ਜਦੋਂ ਐਸੇ ਡਿਵੈਲਪ ਕਰਨ ਦੀ ਵਾਰੀ ਆਉਂਦੀ ਹੈ ਤਾਂ ਮੈਂ ਇੱਕ ਸਪੈਸੀਫਿਕ ਪੈਟਰਨ ਫੋਲੋ ਕਰਦੀ ਹੁੰਦੀ ਹਾਂ ਬੋਡੀ ਪੈਰਾਗ੍ਰਾਫ 1 ਐਂਡ ਪੈਰਾਗ੍ਰਾਫ 2 ਦੇ ਵਿੱਚ। ਉਹਨਾਂ ਵਿੱਚ ਵੀ ਮੈਂ ਇੱਕ ਓਪਨਿੰਗ ਸਟੇਟਮੈਂਟ ਰੱਖਦੀ ਹਾਂ, ਉਸ ਤੋਂ ਬਾਅਦ ਪਹਿਲਾ ਪੁਆਇੰਟ ਮੈਂਸ਼ਨ ਕਰਦੀ ਹਾਂ ਐਂਡ ਉਹਦੀ ਐਗਜ਼ਾਮਪਲ ਦਿੰਦੀ ਹਾਂ। ਦੈਨ ਇੱਕ ਕਨੈਕਟਰ ਦੇ ਨਾਲ ਨੈਕਸਟ ਲਾਈਨ ਨੂੰ ਜੋੜਦੀ ਹਾਂ ਜੋ ਕਿ ਰੈਲੇਵੈਂਟ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਫਰਸਟ ਪੁਆਇੰਟ ਦੇ ਨਾਲ ਦੀ। ਉਸ ਤੋਂ ਨੈਕਸਟ ਪੁਆਇੰਟ ਹੈ ਜਦੋਂ ਅਸੀਂ ਕਨਕਲੂਡ ਕਰਨਾ ਹੈ ਐਸੇ ਨੂੰ, ਫਾਈਨਲ ਪੁਆਇੰਟ ਲਿਖਣ ਤੋਂ ਬਾਅਦ ਇੱਕ ਕਨਕਲੂਸਿਵ ਲਾਈਨ ਜਾਂ ਸਟੇਟਮੈਂਟ ਵੀ ਲਿਖਣੀ ਚਾਹੀਦੀ ਹੈ ਐਂਡ ਜਿਹਦੇ ਨਾਲ ਪਤਾ ਲੱਗਦਾ ਹੈ ਕਿ ਦਿਸ ਇਜ਼ ਵੇਅਰ ਮਾਈ ਬੋਡੀ ਪੈਰਾਗ੍ਰਾਫ 1 ਐਂਡਸ। The same is with the body paragraph 2 ਜਿਸ ਦੇ ਵਿੱਚ ਮੈਂ ਇਨਫੋਰਮੇਸ਼ਨ ਲਿਖੂੰਗੀ, ਫਰਸਟ ਪੁਆਇੰਟ ਲਿਖੂੰਗੀ ਐਂਡ ਦੈਨ ਉਹਦੀ ਐਗਜ਼ਾਮਪਲ ਦਊਂਗੀ, ਫਿਰ ਕਨੈਕਟਰ ਲਿਖੂੰਗੀ, ਫਿਰ ਨੈਕਸਟ ਪੁਆਇੰਟ ਮੈਂਸ਼ਨ ਕਰੂੰਗੀ ਐਂਡ ਲਾਸਟ ਵਿੱਚ ਇੱਕ ਕਨਕਲੂਸਿਵ ਸਟੇਟਮੈਂਟ ਵੀ ਲਿਖੂੰਗੀ। ਟਿਪ ਨੰਬਰ 5 ਹੈ we will try to use complex and compound sentences। ਮੈਂ ਇਸ ਤੇ ਡਿਟੇਲ ਵਿੱਚ ਇੱਕ ਡਿਫਰੈਂਟ ਵੀਡੀਓ ਬਣਾਉਂਗੀ ਜਿਹਦੇ ਵਿੱਚ ਡਿਫਰੈਂਟ ਟਾਈਪਸ ਦੇ ਕੰਪਲੈਕਸ ਸੈਂਟੈਂਸਿਸ ਐਂਡ ਕੰਪਾਊਂਡ ਸੈਂਟੈਂਸਿਸ ਕਵਰ ਕਰਾਂਗੇ। ਬਟ ਫॉर ਨਾਓ ਕੀਪ ਇਟ ਇਨ ਯੂਰ ਮਾਈਂਡ ਦੈਟ ਆਪਾਂ ਨੇ ਜਿੰਨੇ ਹੋ ਸਕਣ ਡਿਫਰੈਂਟ ਟਾਈਪਸ ਦੇ ਕੰਪਲੈਕਸ ਐਂਡ ਕੰਪਾਊਂਡ ਸੈਂਟੈਂਸਿਸ ਯੂਜ਼ ਕਰਨੇ ਨੇ ਆਪਣੇ ਐਸੇ ਨੂੰ ਵਧੀਆ ਬਣਾਉਣ ਲਈ। Let's move to the example. We'll take the same example as of the previous video. Many people argue that a healthy person is described as someone who has a good diet, gets plenty of exercise and avoids stress. However, many others say that it is difficult to achieve this ideal state while working. To what extent do you agree or disagree? We will start by developing these ideas from the planning phase that you can watch in episode 1. Now we have body paragraph 1 and body paragraph 2. We have planned them already. Now we will start developing body paragraph 1. So I have point 1, which is to commence with, if a person renounces his bad habits, it would rather bring a remarkable change into his life. Now I have used two unusual words. First is renounces, second is remarkable. And it is also having a complex sentence, which is it would rather. It shows that I have a way of telling things in a better way. Example, for instance, giving up the bad habit of smoking and consumption of caffeine would save him from various dreadful diseases that follow up. Next point here. Furthermore, taking baby steps such as drinking more water and eating nutritious foods, among others, can cultivate radical improvements in one's health. Now मैं furthermore तो start किया है. This is a connector. ਐਂਡ ਜਿਹੜਾ ਇਹ ਪੁਆਇੰਟ ਹੈ ਇਸ ਦੀ ਇਨਫੋਰਮੇਸ਼ਨ ਪਹਿਲੇ ਪੁਆਇੰਟ ਨਾਲ ਰਿਲੇਟਿਡ ਹੈ ਕਿਉਂਕਿ ਪਹਿਲੇ ਵਿੱਚ ਅਸੀਂ ਗੱਲ ਕੀਤੀ ਹੈ ਬੈਡ ਹੈਬਿਟਸ ਰਿਨਾਊਂਸ ਕਰਨ ਦੀ, ਇਸ ਦੇ ਵਿੱਚ ਹੈਲਦੀ ਹੈਬਿਟਸ ਅਡਾਪਟ ਕਰਨ ਦੀ ਗੱਲ ਕੀਤੀ ਗਈ ਹੈ। ਐਂਡ ਇਸ ਦੇ ਵਿੱਚ ਵੀ ਵੋਕੈਬਲਰੀ ਯੂਜ਼ ਕੀਤੀ ਹੈ ਜਿੱਦਾਂ ਕਲਟੀਵੇਟ, ਰੈਡੀਕਲ ਇੰਪਰੂਵਮੈਂਟਸ ਐਂਡ ਟੇਕਿੰਗ ਬੇਬੀ ਸਟੈਪਸ। ਸੋ ਇਸ ਤਰ੍ਹਾਂ ਆਪਾਂ ਦਿਖਾ ਸਕਦੇ ਹਾਂ ਕਿ ਸਾਨੂੰ ਲੈਂਗੁਏਜ ਆਉਂਦੀ ਹੈ ਐਂਡ ਅਸੀਂ ਬੈਟਰ ਵਰਡਸ ਯੂਜ਼ ਕਰ ਸਕਦੇ ਹਾਂ। ਇਸ ਤੋਂ ਨੈਕਸਟ ਪੁਆਇੰਟ ਹੈ along with this, when it is not feasible for a worker to go to the gymnasium, he can easily make moderate changes to his schedule to walk in the park and perform yoga. Now
along with it is another connector ਜਿਹਨੇ ਸਾਨੂੰ next line ਨਾਲ connect ਕੀਤਾ ਹੈ, and then comes conclusive statement, which is this would not only induce mindfulness but also relieves stress that comes up with work. Now ਅਸੀਂ conclude ਕੀਤਾ ਹੈ ਕਿ ਇਸ ਤਰੀਕੇ ਨਾਲ ਕੋਈ ਬੰਦਾ ਕਿਵੇਂ ਆਪਣੀ ਲਾਈਫ ਨੂੰ ਚੇਂਜ ਕਰ ਸਕਦਾ ਹੈ, only by taking small steps. Now let's move to body paragraph 2. We have opening statement. Conversely, there is another argument that the employed category cannot change the nature of their work. Now I'll also give example. To illustrate, office jobs lead to an unavoidable sedentary lifestyle. ਹੁਣ ਇਹ ਲਾਈਨ ਦੇ ਵਿੱਚ ਮੈਂ ਕਨਵਰਸਲੀ ਤੋਂ ਸਟਾਰਟ ਕੀਤਾ ਹੈ, ਜੋ ਕਿ ਮੈਂ ਦੱਸ ਰਹੀ ਹਾਂ ਕਿ ਮੈਂ ਉੱਪਰਲੇ ਪੈਰਾਗ੍ਰਾਫ ਤੋਂ ਉਲਟੀ ਓਪੀਨੀਅਨ ਦੇ ਰਹੀ ਹਾਂ, ਕਿਉਂਕਿ ਕਨਵਰਸਲੀ ਦਾ ਮਤਲਬ ਹੁੰਦਾ ਹੈ opposite opinion ਦੇਣਾ next, like however we can use it. Next point is, breadwinners cannot afford the extra burden of paying for exercise and diet plans. Additionally, increased prices for organic foods and overall inflation put a hole in one's pockets. So now I will give contradictory statement, because ਪਹਿਲੇ ਪੁਆਇੰਟਸ ਦੇ ਵਿੱਚ ਅਸੀਂ ਦੱਸਤਾ ਕਿ ਇਹ ਡਿਸਐਗਰੀ ਜਾਂ ਅਗਰੀ ਦੇ ਵਿੱਚ ਆਹ ਵਾਲੀ ਇਨਫੋਰਮੇਸ਼ਨ ਹੈ, ਬਟ ਕਿਉਂਕਿ ਹੁਣ ਮੈਂ ਆਪਣੇ ਆਈਡੀਆ ਦੇ ਨਾਲ ਅਲਾਈਨ ਕਰਨੀ ਹੈ, ਸੋ contradictory statement ਦੇਵਾਂਗੇ. Nonetheless, these complications can be easily tackled by prudently acting on our choices on daily basis. Now comes conclusive statement for body paragraph 2, which is thus, it can be difficult but not impossible to yield a better lifestyle. ਹੁਣ ਇਸ ਵਿੱਚ ਮੈਂ ਆਪਣੇ ਬੋਡੀ ਪੈਰਾਗ੍ਰਾਫ 1 ਵਿੱਚ ਜੋ ਓਪੀਨੀਅਨ ਦਿੱਤੀ ਸੀ ਉਹਦੇ ਨਾਲ ਅਲਾਈਨ ਕਰ ਲਿਆ ਹੈ ਸਾਰੀ ਬੋਡੀ ਪੈਰਾਗ੍ਰਾਫ 2 ਦੀ ਇਨਫੋਰਮੇਸ਼ਨ ਨੂੰ. ਸੋ ਇਸ ਤਰੀਕੇ ਨਾਲ ਅਸੀਂ ਲੌਜੀਕਲੀ ਪਲਾਨ ਕੀਤੀ ਹੋਈ ਇਨਫੋਰਮੇਸ਼ਨ ਆਪਣੇ ਬੋਡੀ ਪੈਰਾਗ੍ਰਾਫ 1 ਐਂਡ 2 ਵਿੱਚ ਲਿਖ ਸਕਦੇ ਹਾਂ ਐਂਡ ਦਿਖਾ ਸਕਦੇ ਹਾਂ ਕਿ ਕਿੰਨਾ ਵਧੀਆ ਗ੍ਰਿਪ ਹੈ ਐਂਡ ਨੈਚੁਰਲ ਫਲੋ ਹੈ ਸਾਡਾ ਲੈਂਗੁਏਜ ਦੇ ਉੱਤੇ. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਇਟ ਵਿਦ ਯੂਰ ਫਰੈਂਡਸ. Also support us by liking, commenting and subscribing to our channel.